Hello students, welcome back to our channel. Today we will talk about some tips and tricks of reading module that will help you in your IELTS exam. So let's get into the video to know more about it. Our first tip is develop the habit. It means before giving your exam, ਜਿਵੇਂ ਤੁਸੀਂ exam ਆਪਣਾ fill ਕੀਤਾ ਹੈ ਉਸ ਦੇ month 2 months ਪਹਿਲਾਂ ਤੁਸੀਂ ਕੀ ਰੀਡਿੰਗ ਕਰਨੀ ਸਟਾਰਟ ਕਰ ਦਿਓ। ਕੋਈ ਵੀ ਤੁਸੀਂ ਮੈਗਜ਼ੀਨਸ ਨਿਊਜ਼ਪੇਪਰ ਕੋਈ ਵੀ ਤੁਸੀਂ ਆਰਟੀਕਲਸ ਵਗੈਰਾ ਪੜ੍ਹ ਸਕਦੇ ਹੋ, ਜਿਹਦੇ ਨਾਲ ਕੀ ਹੈ ਕਿ ਤੁਹਾਡੀ ਰੀਡਿੰਗ ਹੈਬਿਟ ਡਿਵੈਲਪ ਹੋਏਗੀ। ਤੁਸੀਂ ਈਜ਼ੀਲੀ ਫਟਾਫਟ ਚੀਜ਼ਾਂ ਨੂੰ ਪੜ੍ਹ ਸਕਦੇ ਹੋ ਅਤੇ ਉਹਨੂੰ ਅੰਡਰਸਟੈਂਡ ਕਰ ਸਕਦੇ ਹੋ, ਜੋ ਕਿ ਤੁਹਾਡੇ ਰੀਅਲ ਐਗਜ਼ਾਮ ਦੇ ਵਿੱਚ ਰੀਡਿੰਗ ਐਗਜ਼ਾਮ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਫਰੂਟਫੁਲ ਹੋ ਗਿਆ। ਐਂਡ ਦ ਸੈਕਿੰਡ ਵਨ ਇਜ਼ read each question properly. Proper knowledge of question is very essential. ਜਿਵੇਂ ਕਿ ਤੁਹਾਨੂੰ ਪਤਾ ਕਿ ਜਦ ਤੱਕ ਤੁਸੀਂ ਕੋਈ ਕੁਐਸਚਨ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਨਹੀਂ ਕਰਦੇ, ਕੋਈ ਕੁਐਸਚਨ ਚੰਗੀ ਤਰ੍ਹਾਂ ਰੀਡ ਨਹੀਂ ਕਰੋਗੇ ਤਾਂ ਅੰਡਰਸਟੈਂਡ ਨਹੀਂ ਕਰ ਪਾਓਗੇ, ਤਾਂ ਉਹਦੇ ਨਾਲ ਕੀ ਹੈ ਕਿ ਤੁਹਾਡਾ ਆਨਸਰ ਕਦੇ ਵੀ ਕਰੈਕਟ ਨਹੀਂ ਜਾਏਗਾ। ਜਦ ਤੱਕ ਤੁਸੀਂ ਆਪਣੇ ਕੁਐਸਚਨਸ ਨੂੰ ਅੱਛੀ ਤਰ੍ਹਾਂ ਰੀਡ ਕਰਕੇ ਸਮਝੋਗੇ ਨਹੀਂ ਕਿ ਇਹਦਾ ਮਤਲਬ ਕੀ ਹੈ, ਜਦ ਤੱਕ ਤੁਸੀਂ ਉਹਦਾ ਐਕੂਰੇਟ ਆਨਸਰ ਨਹੀਂ ਦੇ ਸਕਦੇ। ਸੋ ਇਟ ਇਜ਼ ਵੈਰੀ ਇੰਪੋਰਟੈਂਟ ਕਿ ਤੁਸੀਂ ਆਪਣੇ ਹਰ ਇੱਕ ਕੁਐਸਚਨ ਨੂੰ ਅੱਛੀ ਤਰ੍ਹਾਂ ਪੜ੍ਹੋ। ਅਤੇ ਇਹਦੇ ਵਿੱਚ ਇੱਕ ਹੋਰ ਬੈਨੀਫਿਟ ਵੀ ਹੈ ਕਿ ਜਿਵੇਂ ਤੁਸੀਂ ਆਪਣੇ ਕੁਐਸਚਨਸ ਨੂੰ ਪੜ੍ਹਦੇ ਹੋ, ਇੱਕ ਕੁਐਸਚਨ ਤੁਸੀਂ ਆਪਣਾ ਪੜ੍ਹਿਆ, ਤੁਸੀਂ ਉਸਦੇ ਰਿਲੇਟਡ ਜਦੋਂ ਆਪਣੇ ਪੈਸੇਜ ਨੂੰ ਪੜ੍ਹੋਗੇ ਤਾਂ ਉਹਦੇ ਨਾਲ ਕੀ ਹੈ ਕਿ ਤੁਹਾਡਾ ਟਾਈਮ ਸੇਵ ਹੋਏਗਾ। ਕੋਈ ਕੀਵਰਡਸ ਆਉਂਦੇ ਆ ਉਹਦੇ ਕੁਐਸਚਨ ਦੇ ਰਿਲੇਟਡ, ਤੁਸੀਂ ਉਹਨੂੰ ਅੰਡਰਲਾਈਨ ਕਰ ਸਕਦੇ, ਕੀ ਪਤਾ ਤੁਹਾਨੂੰ ਪਹਿਲਾਂ ਹੀ ਆਨਸਰ ਮਿਲ ਜਾਏ ਉਹਦਾ। And the third one is start with cursory reading. Cursory reading ਮਤਲਬ ਕਿ ਤੁਸੀਂ ਇੱਕ ਜੈਨਰਿਕ ਆਈਡੀਆ ਲੈਣਾ, ਆਪਣਾ ਓਵਰਵਿਊ ਲੈਣਾ ਜਸਟ ਇੱਕ ਪੈਰਾਗ੍ਰਾਫ ਦਾ, ਕਿ ਪੈਰਾਗ੍ਰਾਫ ਦੇ ਵਿੱਚ ਕੀ ਹੈ, ਕਿਸ ਦੇ ਚੀਜ਼ ਬਾਰੇ ਗੱਲ ਹੋ ਰਹੀ ਹੈ, ਕਿ ਮਤਲਬ ਕੋਈ ਵੀ ਇੱਕ ਜਸਟ ਜਨਰਲ ਜਿਹਾ ਆਈਡੀਆ ਲੈਣਾ ਕਿ ਇਸ ਚੀਜ਼ ਦੇ ਬਾਰੇ ਗੱਲ ਹੋ ਰਹੀ ਹੈ, ਇੱਦਾਂ ਗੱਲ ਹੋ ਰਹੀ ਹੈ, ਜਸਟ ਨਾਰਮਲ। ਉਹਦੇ ਨਾਲ ਕੀ ਹੋਏਗਾ ਕਿ ਤੁਸੀਂ ਜਦੋਂ ਆਪਣੇ ਕੁਐਸਚਨਸ ਨੂੰ ਪੜ੍ਹੋਗੇ ਤਾਂ ਤੁਹਾਨੂੰ ਇੱਕ ਆਈਡੀਆ ਹੋ ਜਾਊਗਾ ਕਿ ਇਹਦੀ ਲੋਕੇਸ਼ਨ ਕਿੱਥੇ ਹੈ। ਤੁਹਾਨੂੰ ਲੋਕੇਸ਼ਨ ਫਾਈਂਡ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਮਦਦ ਮਿਲੇਗੀ ਇਸ ਚੀਜ਼ ਤੋਂ। ਰੀਡ ਕੇਅਰਫੁਲੀ। ਆਪਣਾ ਅਗਲਾ ਜੋ ਵੀ ਟਿਪ ਹੈ ਉਹ ਹੈਗਾ ਕਿ ਰੀਡ ਕੇਅਰਫੁਲੀ। ਰੀਡ ਕੇਅਰਫੁਲੀ ਮਤਲਬ ਜੋ ਵੀ ਤੁਹਾਡੇ ਆਨਸਰਸ ਹੈ ਉਹ ਤੁਹਾਡੇ ਪੈਸੇਜ ਦੇ ਵਿੱਚ ਹੀ ਹੋਣਗੇ, ਤੁਸੀਂ ਆਪਣੀ ਨੌਲੇਜ ਅਪਲਾਈ ਨਹੀਂ ਕਰਨੀ ਹੈਗੀ ਉੱਥੇ। ਤਾਂ ਇਸ ਲਈ ਤੁਸੀਂ ਕਿ ਜੋ ਵੀ ਪੈਸੇਜ ਹੈ, ਜੋ ਵੀ ਕੁਐਸਚਨ ਹੈ, ਉਹਨੂੰ ਅੱਛੀ ਤਰ੍ਹਾਂ ਰੀਡ ਕਰਨਾ ਹੈ, ਉਹਦੀ ਅੱਛੀ ਤਰ੍ਹਾਂ ਲੋਕੇਸ਼ਨ ਫਾਈਂਡ ਕਰਨੀ, ਜਿਸ ਦੇ ਨਾਲ ਕੀ ਹੈ ਕਿ ਤੁਹਾਡੇ ਆਨਸਰਸ ਬਿਲਕੁਲ ਐਕੂਰੇਟ ਹੋਣਗੇ। ਅਗਲਾ ਆਪਣੇ ਕੋਲ ਇੰਸ਼ੋਰ correct spellings. ਹੁਣ ਰੀਡਿੰਗ ਮੋਡਿਊਲ ਦੇ ਵਿੱਚ ਕੀ ਹੈ, ਆਪਣੇ ਕੋਲ ਸਪੈਲਿੰਗਸ ਦੇ ਹੀ ਆਪਾਂ ਨੂੰ ਮਾਰਕਸ ਮਿਲਣੇ ਹੈ, ਜੋ ਵੀ ਆਪਾਂ ਲਿਖੋਗੇ ਆਪਣਾ ਨੂੰ ਉਸ ਚੀਜ਼ ਦੇ ਹੀ ਮਾਰਕਸ ਮਿਲਣੇ ਹੈ। ਸੋ ਇਹ ਬਹੁਤ ਹੀ ਇੰਪੋਰਟੈਂਟ ਹੈ ਕਿ ਜਿਹੜੇ ਤੁਹਾਡੇ ਸਪੈਲਿੰਗਸ ਹੈ ਉਹ ਬਿਲਕੁਲ ਕਰੈਕਟ ਹੋਣ, ਜੋ ਕਿ ਤੁਸੀਂ ਆਪਣੇ ਰੀਡਿੰਗ ਪੈਸੇਜ ਦੇ ਵਿੱਚੋਂ ਐਜ਼ ਇਟ ਇਜ਼ ਉਹਨੂੰ ਕਾਪੀ ਕਰਨਾ, ਤੁਸੀਂ ਕੋਈ ਵੀ ਆਪਣੇ ਕੋਲ ਉਹਦੇ 'ਚ ਫੇਰ ਬਦਲ ਨਹੀਂ ਕਰਨਾ। Next one is understand the passage. ਆਪਣੀ ਜਿਹੜੀ ਤੁਸੀਂ ਪੈਸੇਜ ਆ ਉਹਨੂੰ ਅੱਛੀ ਤਰ੍ਹਾਂ ਅੰਡਰਸਟੈਂਡ ਕਰਨਾ, ਉਹਨੂੰ ਅੱਛੀ ਤਰ੍ਹਾਂ ਤੁਸੀਂ ਸਮਝਣਾ ਪੈਸੇਜ ਦੇ ਵਿੱਚ, ਕਿਉਂਕਿ ਜਨਰਲੀ ਆਪਣੇ ਕੋਲ ਕੀ ਕਈ ਵਾਰ ਇੱਦਾਂ ਹੁੰਦਾ ਕਿ ਕੁਐਸਚਨਸ ਆਪਣੇ ਕੋਲ ਵੈਸੇ ਤਾਂ ਪੈਸੇਜ ਦੇ ਵਿੱਚੋਂ ਹੀ ਹੁੰਦੇ ਆ, ਬਟ ਕੁਛ ਪੈਸੇਜਿਸ ਦੇ ਵਿੱਚ, ਕੁਛ ਐਗਜ਼ਾਮਸ ਦੇ ਵਿੱਚ ਆਪਣੇ ਕੋਲ ਕੀ ਹੈ ਕਿ ਉਹ ਕੁਐਸਚਨਸ ਪੁੱਛ ਲੈਂਦੇ ਕਿ ਆਪਣੇ ਕੋਲ ਕੋਰ ਮੈਸੇਜ ਕੀ ਆਏਗਾ ਇਸ ਚੀਜ਼ ਦਾ, ਜਾਂ ਕੋਈ ਹਾਈਲਾਈਟ ਕਰ ਦਿੰਦੇ ਆ ਕੋਈ ਸਿੰਗਲ ਵਰਡ ਨੂੰ, ਜਾਂ ਫਿਰ ਸੈਂਟਰਲ ਆਈਡੀਆ ਕੀ ਹੈ। ਤਾਂ ਉਹਦੇ 'ਚ ਕੀ ਤੁਹਾਡੀ ਪ੍ਰੋਪਰ ਅੰਡਰਸਟੈਂਡਿੰਗ ਹੋਣੀ ਬਹੁਤ ਜ਼ਰੂਰੀ ਹੈ ਪੈਸੇਜ ਦੀ। The seventh one is mark important words and dates. ਜੋ ਵੀ ਇੰਪੋਰਟੈਂਟ ਆਪਣੇ ਕੋਲ ਵਰਡਸ ਲੱਗਦੇ ਆ, ਆਪਾਂ ਨੂੰ ਕੋਈ ਇੰਪੋਰਟੈਂਟ ਵਰਡਸ ਲੱਗਦੇ ਆ, ਕੋਈ ਇੰਪੋਰਟੈਂਟ ਤੁਹਾਨੂੰ ਡੇਟਸ ਕੋਈ ਪੈਸੇਜ ਦੇ ਵਿੱਚ ਦਿਖ ਰਹੀਆਂ, ਤਾਂ ਤੁਸੀਂ ਉਹਨੂੰ ਕੀ ਮਾਰਕ ਕਰ ਸਕਦੇ ਹੋ।
ਉਹਨੂੰ ਮਾਰਕ ਕਰਨ ਦੇ ਨਾਲ ਕੀ ਹੈ ਕਿ ਜਦੋਂ ਤੁਸੀਂ ਕੁਐਸਚਨ ਰੀਡ ਕਰੋਗੇ ਜਾਂ ਉਹਦੇ ਰਿਲੇਟਡ ਕੋਈ ਕੁਐਸਚਨ ਹੋਗਾ ਤਾਂ ਤੁਸੀਂ ਇਹਨੂੰ ਈਜ਼ੀਲੀ ਫਾਈਂਡ ਕਰ ਸਕਦੇ ਹੋ। ਤੁਹਾਡਾ ਟਾਈਮ ਮੈਨੇਜ ਹੋਏਗਾ ਉਹਦੇ ਨਾਲ, ਤੁਹਾਨੂੰ ਜ਼ਿਆਦਾ ਟਾਈਮ ਨਹੀਂ ਲੱਗੇਗਾ ਆਪਣੇ ਕੁਐਸਚਨਸ ਨੂੰ ਸੋਲਵ ਕਰਨ ਲਈ। ਆਪਣੇ ਕੋਲ ਨੈਕਸਟ ਹੈ टाइम मैनेजमेंट। टाइम मैनेज करना बहुत ज़रूरी है। ਐਵੇਂ ਨਹੀਂ ਕਰਨਾ ਹੈ ਕਿ ਇੱਕ ਕੁਐਸਚਨ ਅਗਰ ਇਨ ਕੇਸ ਤੁਹਾਨੂੰ ਕੋਈ ਕੁਐਸਚਨ ਨਹੀਂ ਆ ਰਿਹਾ ਤਾਂ ਤੁਸੀਂ ਉਸ 'ਤੇ ਹੀ ਸਾਰਾ ਟਾਈਮ ਸਪੈਂਡ ਕਰ ਦਿਓ। ਇਸ ਤੋਂ ਬੈਟਰ ਹੈ ਕਿ ਤੁਸੀਂ ਉਹ ਕੁਐਸਚਨ ਨੂੰ ਸਕਿਪ ਕਰਕੇ ਆਪਣੇ ਅਗਲੇ ਕੁਐਸਚਨਸ 'ਤੇ ਧਿਆਨ ਦਿਓ, ਅਤੇ ਅਗਰ ਐਂਡ ਦੇ ਵਿੱਚ ਜਦੋਂ ਤੁਹਾਡੇ ਕੋਲ ਟਾਈਮ ਬਚੇਗਾ ਤਾਂ ਦੈਨ ਉਸ ਕੁਐਸਚਨ ਨੂੰ ਤੁਸੀਂ ਅਟੈਂਪਟ ਕਰੋ। ਕਿਉਂਕਿ ਜਿਹੜਾ ਆਪਣੇ ਕੋਲ ਗ੍ਰੇਡਿੰਗ ਮੋਡਿਊਲ ਹੁੰਦਾ ਉਹਦੇ ਵਿੱਚ ਕੀ ਆਪਣੇ ਕੋਲ ਕੋਈ ਐਕਸਟਰਾ ਟਾਈਮ ਪ੍ਰੋਵਾਈਡਡ ਨਹੀਂ ਹੁੰਦਾ। 60 ਮਿੰਟਸ ਦੇ ਵਿੱਚ ਹੀ ਆਪਾਂ ਆਪਣੇ ਸਾਰੇ ਪੈਸੇਜ ਕੰਪਲੀਟ ਕਰਨੇ ਹੁੰਦੇ, ਆਂਸਰਸ ਵੀ ਟ੍ਰਾਂਸਫਰ ਕਰਨੇ ਹੁੰਦੇ, ਤਾਂ ਕੋਈ ਐਕਸਟਰਾ ਟਾਈਮ ਨਹੀਂ ਹੁੰਦਾ। ਤਾਂ ਟਾਈਮ ਮੈਨੇਜਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਚੀਜ਼ ਲਈ। The ninth one is word count। word count ਦਾ ਤੁਸੀਂ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਹੈ ਕਿ ਤੁਹਾਨੂੰ ਇੰਸਟਰਕਸ਼ਨਸ ਪਹਿਲਾਂ ਤੁਸੀਂ ਅੱਛੀ ਤਰ੍ਹਾਂ ਰੀਡ ਕਰਨੀ ਹੈ ਕਿ ਤੁਹਾਨੂੰ ਕੁਐਸਚਨ ਦੇ ਵਿੱਚ ਕਿਹਾ ਕੀ ਹੋਇਆ ਕਿ ਤੁਸੀਂ ਕਿੰਨੇ ਵਰਡਸ ਦੇ ਵਿੱਚ ਆਪਣਾ ਆਂਸਰ ਦੇਣਾ ਹੈ। ਅਗਰ ਤਾਂ ਉਹਨਾਂ ਨੇ ਕਿਹਾ ਕਿ 1 ਵਰਡ ਦੇ ਵਿੱਚ ਦੇਣਾ ਤਾਂ ਤੁਸੀਂ 1 ਵਰਡ ਹੀ ਲਿਖਣਾ ਹੈ। ਅਗਰ 1 ਵਰਡ ਐਂਡ ਔਰ ਅ ਨੰਬਰ ਤਾਂ ਤੁਸੀਂ ਉਸ ਦੇ ਅਕੋਰਡਿੰਗ ਹੀ ਆਂਸਰ ਲਿਖਣਾ ਹੈ। ਕਿ ਅਗਰ ਤੁਸੀਂ ਇੰਸਟਰਕਸ਼ਨਸ ਅੱਛੀ ਤਰ੍ਹਾਂ ਪੜ੍ਹੋਗੇ ਤਾਂ ਤੁਸੀਂ ਆਪਣੇ ਕੁਐਸਚਨਸ ਨੂੰ ਈਜ਼ੀਲੀ ਅਟੈਂਪਟ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਇੱਕ ਆਈਡੀਆ ਹੋ ਜਾਏਗਾ ਕਿ ਕੁਐਸਚਨ ਦਾ ਆਂਸਰ ਕਿੱਦਾਂ ਆਏਗਾ ਅਤੇ ਕਿੰਨੇ ਵਰਡਸ ਦੇ ਵਿੱਚ ਆਏਗਾ। ਸੋ ਇਹ ਸੀ ਕਿ ਅੱਜ ਦੀ ਵੀਡੀਓ। ਜਾਂਦੇ ਤੁਸੀਂ ਸਾਡੇ ਕੋਰਸਿਸ ਨੂੰ ਵੀ ਚੈੱਕਆਊਟ ਕਰਦੇ ਜਾਇਓ। ਸਾਡੀ ਵੈਬਸਾਈਟ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਜਿੱਥੇ ਤੁਸੀਂ ਜਦ ਵੈਬਸਾਈਟ 'ਤੇ ਜਾ ਕੇ ਕੋਰਸਿਸ 'ਤੇ ਕਲਿੱਕ ਕਰਕੇ ਤੁਸੀਂ ਸਾਡੇ ਜੋ ਅਵੇਲੇਬਲ ਕੋਰਸਿਸ ਨੇ ਉਹ ਤੁਸੀਂ ਸਾਡੇ ਚੈੱਕਆਊਟ ਕਰ ਸਕਦੇ ਹੋ। ਬਹੁਤ ਹੀ ਅਫੋਰਡੇਬਲ ਅਤੇ ਰੀਜ਼ਨੇਬਲ ਪ੍ਰਾਈਸ 'ਤੇ ਕੋਰਸਿਸ ਅਵੇਲੇਬਲ ਨੇ। ਅਗਰ ਤੁਹਾਨੂੰ ਦਿੱਕਤ ਆਉਂਦੀ ਹੈ ਕੋਰਸਿਸ ਨੂੰ ਐਕਸੈਸ ਕਰਨ ਦੇ ਲਈ ਵੈਬਸਾਈਟ ਦੇ ਉੱਪਰ, ਤਾਂ ਤੁਸੀਂ ਪਲੇ ਸਟੋਰ 'ਤੇ ਜਾ ਕੇ ਸਾਡੀ ਨੋਟਿਕ ਲਰਨਿੰਗ ਨਾਮ ਦੀ ਐਪ ਵੀ ਚੈੱਕਆਊਟ ਕਰ ਸਕਦੇ ਹੋ। ਐਪ ਦੇ ਉੱਪਰ ਸਾਨੂੰ ਸਾਰੇ ਕੋਰਸਿਸ ਅਵੇਲੇਬਲ ਮਿਲ ਜਾਣਗੇ ਇੱਕ ਪ੍ਰੋਪਰ ਵੇ ਦੇ ਵਿੱਚ। ਸੋ ਜਾਂਦੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਦੇਖਣਾ ਨਾ ਭੁੱਲਿਓ। ਨੋਟਿਕ ਲਰਨਿੰਗ।